अस्सलामुअलैकुम तुहाडे सामने चौधरी रफीक गुजर खेती बाड़ी करदा एक किसान बंदा शेख खान बलोच मैं जी रिंद कबीले नाल ताल्लुक रखना मैं वा राणा नदीम अहमद ते एक किसान हाँ ते खेती बाड़ी करने वाला बंदा वा देसी बंदा लो जी आ ये हॉट डॉग इहदे वास्ते मेरी हेल्प कीती मेरे बच्चियां ने उन्हें यूट्यूब तो कढ के मैनूं दस्सिया पापा जी इन इन ने तैयार होना बड़िया बड़िया कैचबा मोइनिस तो चीज़ ज़्यादा पाई कि गोरे लोग चीज़ बड़ी शौक न खाते हैं लेकिन मैं आप नहीं इन खाव मैं अपने साथियों ने जो दूसरा बर्गर अपना अपना बनाया ना हर किसी ने मैं वो चेक करा कि उन्होंने किस तरह बनाया है मेरा बर्गर वो खा के दसन के तहत कि वाकई में चीज़ हॉट डॉग बनी सॉस पाई ये चटनी टच दिता है इस तरह लग रहा जिस तरह हैप्पी बर्थडे टू यू अलाउ बर्गर है मैं तो सर उ नजर आ रहा पीली चटनी कैचअप नाले वाइट चटनी नाले बनोया ये रखे तो बड़ा कमाल बनाया सॉस भी बड़ी कमाल है क्रीम भी उन्होंने बड़ी कमाल पाई है और कैचअप भी बड़ा जबरदस्त पाया यार जो मैं बनाया ना वो तो कुछ फर्क हो रहा है तो कुछ और ही गलत देखा असि तो पाकिस्तान के मेरा ख्याल हॉट डॉग साढ़े तो स्वाद किसी ने खाधा नहीं जो असी दुकान पा ली ना तो उत्ते लिख दी हॉट डॉग तो मैं कहना तो रश नहीं मुकना मैकडोनल्ड तो के एफ सी नालों भी ज़्यादा देसी रोटी हो गई परौंठे ए चीजा ने अंपोपड़ शहर वास्ते दस विचो अठ नंबर दे दस ही अठ नंबर देने केड़े दोस्त ने बनाई बड़िया चीजा खादिया नाजरीन लेकिन अज असी अपने हथी ए चीज बनाई है मैं अपने खुद अपने हथा है मैं पाइए सॉस फिर बिच प्याज पाए ने टमाटर पाए ने हूँ मेरे दोस्तों ने इन्हों खाना है तो दसनगे कि जायका कैसा है वाह जी वाह क्या बात है यार ये बर्गर ही बनाता उन्हें बिच प्याज पाए ने टमाटर भी पाते ने एक इजाफा किया है जिन्हें भी बनाया प्याज का टमाटर का नाल टेस्ट पा दिता है कि वाकई कोई मजा आएगा खाने ना चटनी भी पाती है कैचअप वगैरह भी पाती ने चेक करके वेखते हैं कि वाकई कोई चीज़ बनी कि नहीं बनी मेहनत जिन्नी उन्होंने की है पता तो लगे वाकई चीज़ बनाई यार जायका तो अच्छा ही है लेकिन इससे जिस तरह बर्गर खा रहे हैं इस तरह जायका है तो बर्गर अभी खा रहे हैं तुझे यह बड़ा अच्छा बर्गर बनया हॉट डॉग क्या बात सबूत प्याज पाते हैं अक्सर सबूत टमाटर पाते हैं कट कुट जो हांडी बनाने से उस तरह ही उन्हें बना दिता है फिर जवाक जिन्हें जिन्हें चीज़ा चाहिए थी बर्गर परफेक्ट इन ही पाई हैं सारे कि नंबर देने जनाब छे मैं कम से कम ना अठ नंबर मिलने चाहिए यार भाई है मैं अपना है घरों बना के लिया यूट्यूब से वेख के बनाया असी तो गए सादियाँ रोटियां बना ये चीज़ों का पता नहीं सीगा तो यूट्यूब चैनल वेख के मैं बनाया मैं तो अपने तरफों पूरी मेहनत की थी ये कैचअप शैचअप का पा कही है बाजी नहीं मेरे को हो सकिया अभी अपने पूरा भरपूर शुक्र मेले ना जोर लाया वाह क्या बात है यार
ਅੱਛਾ ਇਹਨਾਂ ਨੇ ਵੀ ਵਾਹਵਾ ਕੁਛ ਪਾਇਆ ਵਿੱਚ। ਇਹਨਾਂ ਦਾ ਲੱਗਦਾ ਮੈਨੂੰ ਸਿੱਧਾ ਸਿੱਧਾ ਉਹਨਾਂ ਨੇ ਬਰਗਰ ਬਣਾ ਦਿਆ, ਮਸਟਰਡ ਉੱਤੇ ਲਾ ਤੀ, ਕੈਚਪ ਪਾ ਤੀ ਅਤੇ ਸੋਸਿਸ ਰੱਖ ਕੇ ਅਤੇ ਜਿਉਂ ਜੀ ਹੌਟ ਡੋਗ ਤਿਆਰ ਹੋ ਗਿਆ। ਪਰ ਇਹਨਾਂ 'ਚ ਦੋ ਚੀਜ਼ਾਂ ਦੀ ਕਮੀ, ਮੈਂ ਪਿਆਜ਼ ਅਤੇ ਟਮਾਟਰ ਪਾਏ ਨੇ, ਇਹਨਾਂ ਨੇ ਪਿਆਜ਼ ਟਮਾਟਰ ਨਹੀਂ ਪਾਏ। ਸ਼ਾਇਦ ਮਸਟਰਡ ਅਤੇ ਕੈਚਪ ਦਾ ਕਰਾਸ ਪਵੇ ਅਤੇ ਮਜ਼ਾ ਨਿਕਲ ਆਵੇ ਇੱਕ ਵਾਰ। ਅਕਸਰ ਮੂਵਨ ਇੰਝ ਹੀ ਹੁੰਦਾ, ਮੈਂ ਖਾਣੇ ਖਾਧੇ ਨੇ ਨਾ, ਅਤੇ ਦੋਨੋਂ ਚੀਜ਼ਾਂ ਰਲਾ ਕੇ ਜ਼ਾਇਕਾ ਇੱਕ ਵੱਖਰਾ ਬਣ ਜਾਂਦਾ। ਲੇਕਿਨ ਮੈਂ ਖਾ ਕੇ ਵੇਖਦਾ ਵਾਕਈ ਮਜ਼ੇਦਾਰ ਬਣਿਆ ਮੇਰੇ ਨਾਲ, ਉਹਨੂੰ ਅੱਛਾ ਤਿਆਰ ਕੀਤਾ ਇਹਨਾਂ ਨੇ। ਕਾਲੀਆਂ ਮਿਰਚਾਂ ਪਾਈਆਂ ਲੱਗਦਾ ਵਿੱਚ ਦੇ, ਅਤੇ ਸੋਇਆ ਸੋਸ ਪਾਈਏ, ਅਤੇ ਟਮਾਟੋ ਕੈਚ ਪਾਈ, ਕਰੀਮ ਪਾਈ। ਔਰ ਇਹਦੇ 'ਚ ਥੋੜ੍ਹੀ ਜਿਹੀ ਮਿਹਨਤ ਹੋਰ ਕਰਦਾ ਇਹਨਾਂ ਜਿਹਨੇ ਵੀ ਬਣਾਇਆ, ਯਕੀਨ ਅੱਛਾ ਬਣ ਜਾਣਾ ਸੀ। ਉਹ ਪੀਲੀ ਵਾਲੀ ਸੋਸ ਜਿਹੜੀ ਨਾ, ਬਹੁਤ ਹੀ ਮਸਟਰਡ ਅਤੇ ਕੈਚਪ ਅਤੇ ਜਿਹੜਾ ਅੰਦਰ ਪਿਆ ਸੋਸਿਸ, ਤਿੰਨੋਂ ਚੀਜ਼ਾਂ ਨਾਲ ਰਲਾ ਕੇ ਜ਼ਾਇਕਾ ਪਤਾ ਕੀ ਬਣ ਗਿਆ, ਖੱਟਾ ਮਿੱਠਾ। ਮੈਂ ਇਸ ਕਰਕੇ ਟਮਾਟਰ ਪਿਆਜ਼ ਪਾਏ ਨੇ ਕਿ ਸਾਡੇ ਇੱਥੇ ਆਮ ਬਰਗਰਾਂ ਦੇ ਵਿੱਚ ਟਮਾਟਰ ਪਿਆਜ਼ ਪੈਂਦੇ ਨੇ। ਮੈਂ ਕਹਿੰਦਾ ਯਾਰ ਹੋਟ ਡੋਗ ਦੇ ਵਿੱਚ ਵੀ ਟਮਾਟਰ ਪਿਆਜ਼ ਪੈਣ, ਤਾਂ ਕਿ ਜ਼ਾਇਕਾ ਬਦਲੇ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਯਾਰ ਹੋਟ ਡੋਗ ਦੇ ਵਿੱਚ ਪਿਆਜ਼ ਵੀ ਪੈਂਦੇ ਨੇ, ਟਮਾਟਰ ਵੀ ਪੈਂਦੇ। ਕੈਚਪ ਲੱਗਦਾ ਉਹਨੇ ਬਹੁਤ ਜ਼ਿਆਦਾ ਪਾ ਦਿੱਤੀ ਅਤੇ ਮਿਰਚਾਂ ਨਾਲ ਜ਼ਾਇਕਾ ਬਣ ਗਿਆ ਬਹੁਤਾ। ਇਹਦੇ ਨੰਬਰ ਮੈਂ 5 ਦੇ ਰਿਹਾ, ਕਿਉਂਕਿ ਇਸ ਕਰਕੇ ਕਿ ਉਹ ਸਹੀ ਨਹੀਂ ਬਣਿਆ। ਦੂਜੀ ਮੇਰੇ ਹਿਸਾਬ ਨਾਲ 10 ਦੇ ਵਿੱਚੋਂ 5 ਨੰਬਰਾਂ ਦਾ ਹੱਕਦਾਰ ਤਾਂ ਮਿਹਨਤ ਕੀਤੀ ਹੋਈ। ਉਹ ਮਜ਼ਾ ਨਹੀਂ ਆ ਰਿਹਾ, ਮਜ਼ਾ ਕਿਰਕਿਰਾ ਹੋ ਗਿਆ। ਆ ਜਿਹੜੀ ਮਸਟਰਡ ਹੈ ਨਾ, ਥੋੜ੍ਹੀ ਘੱਟ ਇਸਤੇਮਾਲ ਕਰਨੀ ਚਾਹੀਦੀ, ਕਿਉਂਕਿ ਖਟਾਸ ਹੁੰਦੀ, ਖੱਟੀ ਮਿੱਟੀ ਹੁੰਦੀ, ਇਹਦਾ ਥੋੜ੍ਹਾ ਮਾਮੂਲੀ ਟੇਸਟ ਇੱਕ ਦੇਣਾ ਹੁੰਦਾ, ਜ਼ਾਇਕਾ ਜ਼ਰਾ ਅੱਛਾ ਲੱਗੇ। ਅਸਲਾਮ ਅਲੈਕੁਮ, ਮੈਂ ਜਨਾਬ ਡਾਕਟਰ ਤਾਹਿਰ ਨਵਾਬ, ਮੈਂ ਇੱਕ ਤਰਖਾਨ ਹੈਗਾ ਜੀ। ਕਿਆ ਬਾਤ ਹੈ ਜੀ, ਮਾਸ਼ਾ ਅੱਲਾ ਜੀ, ਅਤੇ ਦੇਖਦੀ ਜੀ, ਅਤੇ ਮਾਸ਼ਾ ਅੱਲਾ ਜੀ, ਬੜਾ ਸੋਹਣਾ ਲੱਗ ਰਿਹਾ, ਬੜਾ ਕੁਝ ਵਿੱਚ, ਪਿਆਜ਼ ਵੀ ਹੈ, ਟਮਾਟਰ ਵੀ ਹੈ। ਬਹੁਤ ਆਲਾ ਦੇਖਾ ਜੀ ਇਹਦਾ, ਮਾਸ਼ਾ ਅੱਲਾ, ਸੁਭਾਨ ਅੱਲਾ, ਵਿੱਚ ਗੋਸ਼ਲ ਗੁਸ਼ਲ ਵੀ ਹੈਗਾ। ਅਤੇ ਲਓ ਜੀ, ਠੀਕ ਹੈ ਜੀ, ਇਹਨੂੰ ਅਸੀਂ 5 ਨੰਬਰ ਦੇ ਦਿੰਦੇ ਹਾਂ ਜੀ 10 'ਚੋਂ। ਕਿਆ ਬਾਤ ਹੈ ਜੀ, ਯਕੀਨ ਜਾਣੋ ਕਿ ਇੰਝ ਲੱਗਦਾ ਜਿਸ ਤਰ੍ਹਾਂ ਕਬਰ 'ਚੋਂ ਮੁਰਦਾ ਹੀ ਬਾਹਰ ਨਿਕਲ ਆਇਆ ਹੈ। ਵਾਹ ਜੀ ਵਾਹ, ਇੰਝ ਨਹੀਂ ਲੱਗਦਾ ਜੀ ਜਿਸ ਤਰ੍ਹਾਂ ਕੱਛੂ ਕੁੰਮਾ ਨਹੀਂ ਹੁੰਦਾ ਅਤੇ ਉਹ ਜਦੋਂ ਧੋਣ ਬਾਹਰ ਕੱਢਦਾ ਤਾਂ ਉਹ ਵੀ ਇੰਝ ਸਾਈਡ ਤੋਂ ਨਿਕਲੀ ਹੁੰਦੀ ਹੈ। ਇਹ ਆਪਣੀ ਜਗ੍ਹਾ 'ਤੇ ਸਾਦਗੀ ਵਾਲਿਆਂ ਨੂੰ ਤੁਸੀਂ ਬਰਗਰ ਕਹਿ ਸਕਦੇ ਹੋ, ਕਿਉਂਕਿ ਇਹਦੇ 'ਚ ਪਿਆਜ਼ ਟਮਾਟਰ ਵਗੈਰਾ ਨਹੀਂ ਸ਼ਾਮਿਲ ਕੀਤੇ ਗਏ। ਕੀ ਕਿਆ ਬਾਤ ਹੈ ਜੀ, ਟੇਸਟ ਤਾਂ ਖੂਬ ਹੈਗਾ, ਹੈਗਾ ਤਾਂ ਸਾਦਾ ਜਿਹਾ ਪਰ ਜ਼ਾਇਕਾ ਇਹਦਾ ਖੂਬ ਹੈਗਾ ਜੀ। ਅਤੇ ਉਹ ਪਹਿਲਾਂ ਜਿਹੜਾ ਜਨਾਬ ਖਾਧਾ ਨਾ ਬਰਗਰ, ਉਹਦੇ 'ਚ ਜ਼ਰਾ ਥੋਮ, ਪਿਆਜ਼, ਅਦਰਕ ਵਗੈਰਾ ਸ਼ਾਮਿਲ ਹੈਗਾ ਸੀ, ਜਿਹੜਾ ਬੜਾ ਟੇਸਟ ਦੇ ਰਿਹਾ ਸੀ। ਪਰ ਇਹ ਜਿਹੜਾ ਨਾ ਸਾਦਾ ਜਿਹਾ, ਯਕੀਨ ਕਰੋ ਕਿ ਉਹਦੇ ਨਾਲੋਂ ਜ਼ਿਆਦਾ ਮਜ਼ਾ ਦੇ ਰਿਹਾ। ਅਤੇ ਉਹ ਜਨਾਬ, ਇਹ ਜਿਹੜਾ ਸਾਦਾ ਜਿਹਾ ਬਰਗਰ ਹੈ ਨਾ, ਇਹਨੂੰ ਅਸੀਂ ਦੇ ਦਿੰਦੇ ਹਾਂ 6.5 ਨੰਬਰ, ਉਹ ਸਾਦਗੀ ਵਾਲਾ ਸੀ। ਹਾਏ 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 ਹਾਏ, ਮਾਸ਼ਾ ਅੱਲਾ, ਸੁਭਾਨ ਅੱਲਾ, ਅਤੇ ਇਹ ਹੈਗਾ ਤਾਕਤ ਵਾਲਾ। ਬਿਸਮਿਲ੍ਲਾ ਕਰੀਏ ਜੀ, ਫੈਸਲਾ ਬੜਾ ਔਖਾ ਹੈਗਾ ਜੀ। ਕਿਆ ਬਾਤ ਹੈ, ਯਕੀਨ ਕਰੋ ਇੰਝ ਲੱਗਦਾ ਜਿਸ ਤਰ੍ਹਾਂ ਕਿਸੇ ਬਹੁਤ ਹੀ ਮਹਿੰਗੇ ਰੈਸਟੋਰੈਂਟ 'ਚ ਬਹਿ ਗਿਆ ਨਾ ਬੰਦਾ, ਅਤੇ ਉੱਥੇ ਕੜਾਹੀ ਗੋਸ਼ਤ ਖਾ ਰਿਹਾ ਹੁੰਦਾ, ਉੱਤੋਂ ਖੁਸ਼ਬੂ ਬੜੀ ਪਿਆਰੀ ਹੈ ਜਿਹੜੀ, ਉਹ ਪਹਿਲੇ 2 'ਚੋਂ ਨਹੀਂ ਆਈ, ਇਹਦੇ 'ਚੋਂ ਆਈ ਜੇ ਖੁਸ਼ਬੂ। ਅਤੇ ਇਹਨੂੰ ਨਾ 10 'ਚੋਂ 8 ਨੰਬਰ ਦੇ ਦਿੰਦੇ ਹਾਂ, ਕਿਉਂਕਿ ਇਹਦਾ ਜ਼ਾਇਕਾ ਮੈਨੂੰ ਬੜਾ ਆਲਾ ਲੱਗਿਆ। ਲਓ ਜੀ, ਇਹ ਹੈਗਾ ਸੀ ਜੇ 5 ਨੰਬਰ, ਇਹ ਹੈਗਾ ਸੀ ਜੇ 6.5 ਨੰਬਰ, ਅਤੇ ਇਹ ਹੈਗਾ ਜੇ 8 ਨੰਬਰ। ਅਤੇ ਹੁਣ ਇਹ ਪਤਾ ਨਹੀਂ ਕਿੰਨੇ ਕਿੰਨੇ ਬਣਾਇਆ ਵੇ, ਹੁਣ ਦੱਸਣਗੇ ਤਾਂ ਪਤਾ ਚੱਲੇਗਾ। ਚੌਧਰੀ ਮੁਹੰਮਦ ਰਫੀਕ ਸਾਹਿਬ ਨੇ ਬਣਾਇਆ ਹੈ। ਇਹ ਲਾ ਜੀ ਜੀ, ਕਿਆ ਬਾਤ ਹੈ ਜੀ, ਗੁਲਸ਼ੇਰ ਖਾਨ ਸਾਹਿਬ ਨੇ ਬਣਾਇਆ। ਹਾਏ ਹਾਏ, ਮੁੱਛਾਂ ਲਈ ਸਰਕਾਰ ਨੇ ਬਣਾਇਆ। ਔਰ 5 ਨੰਬਰ ਰਾਣਾ ਨਦੀਮ ਸਾਹਿਬ ਨੇ ਬਣਾਇਆ। ਅੱਛਾ ਅੱਛਾ ਅੱਛਾ, ਰਾਣਾ ਨਦੀਮ ਸਾਹਿਬ ਨੇ। ਹੁਣ ਮੈਨੂੰ ਵੈਸੇ ਪਤਾ ਕੋਈ ਨਹੀਂ ਸੀ ਜੇਗਾ, ਇਮਾਨਦਾਰੀ ਦੀ ਗੱਲ ਹੈਗੀ ਹੈ। ਹੁਣ ਇਹ 2 ਜਿਹੜੇ ਨੇ ਨਾ, ਇਹ ਤਾਂ ਮੈਨੂੰ ਬਹੁਤ ਆਲਾ ਲੱਗੇ ਨੇ, ਮਜ਼ੇਦਾਰ ਤਾਂ ਇਹ ਵੀ ਹੈਗਾ, ਪਰ ਇਹਨਾਂ ਦੇ ਅੱਗੇ ਜਿਹੜਾ ਨਾ
ਇਹਦਾ ਮਜ਼ਾ ਘੱਟ ਹੈਗਾ। ਅਤੇ ਮੈਂ ਵੈਸੇ ਨਹੀਂ ਸੀ ਸਮਝਦਾ ਕਿ ਗੁਲਸ਼ੇਰ ਅਤੇ ਰਫੀਕ ਜਿਹੜਾ ਐਡਾ ਜ਼ਬਰਦਸਤ ਬਰਕਰ ਵੀ ਬਣਾ ਸਕਣ, ਅਤੇ ਮੈਨੂੰ ਜੱਜ ਜੂ ਬਣਾ ਦਿੱਤਾ ਅਤੇ ਮੈਂ ਇਹਨਾਂ ਦਾ ਵੀ ਜੱਜ ਹਾਂ ਅਤੇ ਤੁਹਾਡਾ ਵੀ ਜੱਜ ਆ। ਅਸੀਂ ਜਿਹੜੀ ਉਹ ਕਿਤਾਬ ਇੱਕ ਤਹਿਰੀਰ ਕੀਤੀ ਹੈ ਨਾ ਪਾਕਿਸਤਾਨੀ ਖਾਣਿਆਂ ਦੀ, ਤੁਸੀਂ ਉਹ ਕਿਤਾਬ ਨੂੰ ਉਸ ਲਿੰਕ ਨੂੰ ਪੜ੍ਹ ਕੇ ਖਾਣੇ ਬਣਾਓ, ਉਹਦੀ ਫਿਰ ਮੈਨੂੰ ਵੀਡੀਓ ਬਣਾ ਕੇ ਦੱਸੋ ਕਿ ਲਓ ਜੀ ਅਸੀਂ ਇਹ ਖਾਣਾ ਬਣਾਇਆ, ਅਤੇ ਮੈਂ ਉਹ ਵੀਡੀਓ ਦੇਖ ਕੇ ਮੈਂ ਤੁਹਾਨੂੰ ਫੈਸਲਾ ਕਰਕੇ ਦਿਆਂਗਾ ਤੁਸੀਂ ਸਹੀ ਬਣਾਇਆ ਕਿ ਗਲਤ ਬਣਾਇਆ, ਅਤੇ ਉਹਨੂੰ ਕਿੰਨੇ ਨੰਬਰ ਮਿਲਣੇ ਚਾਹੀਦੇ ਨੇ। ਤੁਸੀਂ ਜਿਹੜੀ ਵੀਡੀਓ ਭੇਜਣੀ ਹੋਏਗੀ ਉਹ ਥੱਲੇ ਜਿਹੜਾ ਨਾ ਉਹ ਸਕਰੀਨ 'ਤੇ ਉਹ ਲਿੰਕ ਆਈ ਹੈਗਾ, ਤੁਸੀਂ ਉਹਦੇ 'ਤੇ ਸਾਨੂੰ ਉਹ ਵੀਡੀਓ ਭੇਜੋ ਅਤੇ ਦੇਖੋ ਫਿਰ ਕੈਸੇ ਮਜ਼ੇ ਆਉਂਦੇ, ਤੁਸੀਂ ਵੀ ਮਸਰੂਫ ਅਤੇ ਅਸੀਂ ਵੀ ਮਸਰੂਫ। ਠੀਕ ਹੋ ਗਿਆ ਜੀ, ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਅਤੇ ਟੱਲੀ ਦੇ ਬਟਨ ਨੂੰ ਟੀਮ ਕਰਕੇ ਦਬਾਓ ਅਤੇ ਫਿਰ ਘਰ ਬਹਿ ਕੇ ਸਕੂਨ ਨਾਲ ਬਰਗਰ ਬਣਾਓ, ਕਿਉਂਕਿ ਅੱਜ ਕੱਲ੍ਹ ਬਾਹਰ ਫਿਰਨ ਦਾ ਟਾਈਮ ਨਹੀਂ ਜੇਗਾ। ਸਕੂਨ ਨਾਲ ਘਰ ਹੀ ਆਨੰਦ ਲਵੋ, ਅੱਲਾਹ ਦੇ ਹਵਾਲੇ।